الرحمن الرحيم مالك يوم الدين اياك نعبد واياك نستعين اهدنا الصراط المستقيم صراط الذين انعمت عليهم غير المغضوب عليهم ولا الضالين برحمتك يا ارحم الراحمين بر محمد وعلى محمد الصلوات اپنے مرحومین دی روح خوش کرو ایک سلوات بسم اللہ الرحمن الرحیم یوم ندعو کل اناس بے امامہم. میرے واجب الاحترام شیعہ سنی بھائی, رات بھی میں گزارش کیتی رہی کہ امام حق تو بغیر دنیا تے عمل صحیح نہیں ہو سکتا اور آخرت اعمال قبول. مشاءاللہ آج اس تو اگے تھوڑا خرچ ہے کہ امام دی ضرورت کتے کتے. کل والی تقریر ہو گئی, ترے مقام ایسے نے کہ جتھے امام تو بغیر کوئی صورت بچن والی. پہلا وقت موت, موت وقت امام دی. دوسرا قبر, اور تیسرا محشر. آسان لفظاں سب نو اس طرح سمجھا جائے گی کہ جتھے سارے رشتے ناطے تعلق ختم ہو جان گے اتھو امام کا رشتہ شروع ہو. مثلا جسے دفن کر دے ہو مٹی پا دیتے ہو, کوئی رشتہ باقی رہ گیا؟ اگر کوئی باقی رشتہ ہے تو اتھے رکے. ہر کو واپس ہی آ جاتا ہے نا. اے ہے امام دی زمین. جس وقت موت آئی ہے, ماں کول ہے, باپ کول ہے, پتر کول ہے, دھی کول ہے, بابا کول ہے, چاچا کول ہے, کوئی مدد کر تو یہ ہے روحانی سلسلہ. جسمانی ختم ہو گیا, روحانی باقی. اے جڑا مگرو بھیج دیو ختم درود فاتحہ اکی ہے, مرن دے بعد جسم تے کھاندا ہی نہیں. مطلق کتاباں موجود ہے کہ حارث سے ہمدان دے چہرے تے سرکار نے تھوڑی جی پریشانی ویکھی والی کائنات نے. فرمایا حارث پریشان کیوں ہے؟ تیرے چہرے تے تھوڑی ہے پریشانی. کہنا کا مولا میں موت تو ڈر گیا, میں جو پڑھی یہ کتاب تو موت تو ڈر گیا. سرکار فرمایا تو تو کتاب جو موت دا تکلیف پڑھ لئی ہے, تو تو کائنات دے سردار نبیاں دے نبی دا فرمان نہیں سنیا کہ اس وقت تک کوئی مر ہی نہیں سکتا جب تک کہ میں علی سرانے موجود نہ ہوں. ہو سکے مولا تسی ہر مرنا لے کو کہ مولا دی وجہ سرکار فرمایا میرے امامت دے فرائض بچ ہوئے ہیں. ہر مرن والے کول پہنچنا میرا ذاتی سلسلہ نہیں, امام دا سلسلہ. اچھے مالا سمجھا دے ہو سرکار, چیزاں دے مرکب دا نام ہے زندگی.
جسم روح جسم جسم تھوڑی علمی تھوڑا محبت نال سنو گے تو سمجھیں گے جسم مٹی چ بنے جسم مٹی چ بنے اور روح کیا ہے قرآن قرآن امرے ربی مٹی عربی تراب آخیا جا آخیا جا تراب اور روح قرآن نے کی آخ یس آلونا کا ان روح اے میرا رسول جو لوگ آپ سے پوچھتے ہیں کہ روح کیا ہے کل فرما دیجیے ہوا امر و ربی او میرے رب دا سارے بولو میرے رب دا مسئلہ تو حل کر دیتا میں نتیجہ دینا جسم بنیا تراب چ مٹی اور مٹی دے نال کیڑی شہ رہی امر بن گئی زندگی سرکار فرمایا ساری دنیا دے تحصیلدار گردور پٹواری اکٹھے ہو جائیں جب تک انتقال دے رجسٹر تھے مالک دستخط نہ کرے نہ یار مزہ نہیں آیا پتر رسول اللہ لمبی زندگی دے میرا سردار بڑا سونا اپنی جد کا مشن چلائے علی دیاں دھیاں اس تو زیادہ توفیق عطا جا مشن چلان بڑے اوکھے ہوتے جا گلا سوکھیاں مشن چلانا بہت قربانی دینی پہنتی ہے قربانی تو بغیر مشن نہیں چل سکتا فرمایا تو حالت میں جانا پہنتا جسم مٹی جو بنے ہیں مٹی دا انتقال بغیر مالک دے نہیں ہوندا تے جڑی اودے وچ شے او اے امر میں صاحب امر سرکایا سرکار فرمایا میں نے قسم ذات دی جس من علی بنایا ملکل موت دی جرت ہی نہیں جب تک رجسٹر موت تے انتقال تے علی دستخط نہ کرے ملکل موت دی جرت ہی نہیں روح دے سب تو بڑھ جائے اس واسطے میری سرکاری ڈیوٹی ہے میں پہنچنا اکے مولا سب کو فرمایا ڈیوٹی ہے ڈیوٹی آخر جہے تو نہیں منگے سرکار فرمایا نہ بنے بنیا تو مٹی چ ہوئی روح تو جائے نا اگر مالا میں مطمئن نہیں گیا سرکار فرمایا میں کر دینا اللہ رب ہے اگر صرف منن والے کا ہے کہ دوجیا کا بھی ہے فرمایا جا منے وہ بھی تو جا منے فرمایا سورج روشنی دینا نکل ہی دینا بدن بھی دینا بارش صرف وقت ہی وستی اور جو وستی فرمایا محمد عالمین دا رحمت ہے صرف نکاح وستی تے فرمایا ڈیوٹی از ڈیوٹی یہ میری ڈیوٹی یہ نیک ہوئے برا ہوئے اچھا ہوئے جیسا ہوئے مننے نہ مننے جاندا سب کولا مگر فرق اتنا ہے جیڑا میری مدد دا منکر ہے او دے سامنے جا کے چپ کر کے بہرا نہ بھائی تو جان تے یہ جانے تے جیڑا ساری زندگی یار ہی مدد آ کے فتوے جلدا ہے جے موت دے ویلے بھی مدد نہ کراں تے من علی نوں مدد منگن دا شریف کی قسم ہے
ਜਦੋਂ ਕੋਈ ਮਵਾਲੀ ਹੁਕਮਦਾਰ ਮੋਮਨ ਮੰਨਣ ਵਾਲਾ ਟੁਰਦਾ ਮਲਕਲ ਮੌਤ ਦੇ ਹੱਥ ਚ ਸ਼ਜਰੇ ਤੂਬਾ ਦਾ ਫੁੱਲ ਹੁੰਦਾ ਜੀ। ਜਿਹੜਾ ਬਤੂਲੋ ਅਲੀ ਦੀ ਸ਼ਾਦੀ ਤੇ ਅੱਲਾ ਪਾਕ ਨੇ ਇੱਕ ਬਤੌਰੇ ਯਾਦਗਾਰ ਜੰਨਤ ਚੋਂ ਦਰਖਤ ਪੈਦਾ ਕੀਤਾ ਜੀ ਸ਼ਜਰੇ ਤੂਬਾ, ਉਹਦੇ ਉੱਤੇ ਫੁੱਲ ਜਿਵੇਂ ਜਿਵੇਂ ਮੋਮਨ ਜੰਮਦੇ ਜਾਂਦੇ ਨੇ ਉਹਦੇ ਤੇ ਫੁੱਲਾਂ ਦਾ ਇਜ਼ਾਫਾ ਹੁੰਦਾ ਜਾਂਦਾ। ਬਸ ਫਿਰ ਨਸੀਬ ਦੀ ਬਾਤ ਹੈ ਯਾਰ, ਔਰ ਸਮਝਾਉਣ ਦੀ ਕਮੀ ਕੋਈ ਨਹੀਂ ਛੋੜ। ਦੂਸਰਾ ਮਕਾਮ ਕਫ਼, ਜਿਹਦੇ ਤੇ ਚੋਖਾ ਮਾਣ ਹੈ ਨਾ ਉਹ ਚੋਖੀ ਮਿੱਟੀ ਪਾਉਂਦਾ। ਚਲੋ ਦਰਵੇਸ਼ ਫਕੀਰ ਦੀ ਕਬਰ ਤੇ ਇੱਕ ਯਾਦਗਾਰ ਹੁੰਦੀ ਹੈ, ਉਹ ਤੇ ਨਿਸ਼ਾਨੀ ਹੁੰਦੀ ਹੈ, ਉਹ ਤੇ ਮਿਟਾਣੀ ਨਹੀਂ ਚਾਹੀਦੀ, ਉਹ ਤੇ ਮਜ਼ਬੂਤ ਹੋਣੀ ਚਾਹੀਦੀ। ਲੇਕਿਨ ਕਈ ਬੰਦੇ ਆਪਣੇ ਅਮੀਰ ਹੋਣ ਦੀ ਵਜ੍ਹਾ ਤੋਂ ਵੀ ਪੱਕੀਆਂ ਕਬਰਾਂ ਬਣਾਉਂਦੇ। ਮੈਨੂੰ ਕਈ ਬੰਦੇ ਪੁੱਛਿਆ ਜੀ ਇਹ ਕੱਚੀ ਤੇ ਪੱਕੀ ਕਬਰ ਦਾ ਕੀ ਫਲਸਫਾ ਹੈ। ਮੈਂ ਕਿਹਾ ਵੀ ਅਮੀਰ ਇਸ ਵਾਸਤੇ ਪੱਕੀ ਬਣਾਉਂਦੇ ਨੇ ਮੁਣ ਆ ਕੇ ਹਿੱਸਾ ਨਾ ਮੰਗ ਲਵੇ। ਅਰੇ ਉਠ ਵੀ ਪਵੇ ਤੇ ਗਰੀਬ ਜੇ ਦੋ ਦਾਬੜੇ ਮਿੱਟੀ ਦੇ ਤਗਾਰੀਆਂ ਸੱਜ ਕੇ ਨਾ ਤੇ ਮੁਤਮਨ ਹੋ ਕੇ ਆ ਜਾਂਦੇ ਨੇ ਪਰ ਉੱਠਣ ਹੀ ਨਹੀਂ ਲੱਗਾ। ਤੇ ਜੇ ਉੱਠਿਆ ਵੀ ਤੇ ਜਿਹੜੇ ਹਾਲਾਤ ਕਰਦੇ ਵੇਖ ਕੇ ਗਿਆ ਮੂੰਹ ਕਿਤਾ ਹੋਰ ਤੇ ਹੀ ਕਰੇਗਾ। ਦਰਵੇਸ਼ ਫਕੀਰ ਦੀ ਕਬਰ ਪੱਕੀ, ਬਾਕੀ ਸਭ ਔਲੀਆ ਅੱਲਾ ਦੀਆਂ ਕਬਰਾਂ ਪੱਕੀਆਂ। ਕੀ ਕਰਦੇ ਨੇ ਰਿਸ਼ਤੇਦਾਰ ਮਿੱਟੀ ਪਾ ਕੇ? ਬੋਲੋ ਬੋਲੋ, ਡਰੋ ਨਹੀਂ, ਸਭ ਨੇ ਮਰਨਾ, ਸਭ ਨੇ ਕਬਰ ਮਹਿਮਾਨ ਆ ਚਾਹੁੰਦੇ। ਕਿਤੇ ਗਏ? ਬੋਲੋ ਬੋਲੋ, ਗਏ ਛੁੱਟੀ। ਹੁਣ ਰਿਸ਼ਤੇਦਾਰ ਤੇ ਉਹਨੇ ਜਿਹੜੇ ਛੱਡ ਗਏ ਨੇ ਹੁਣ ਬੰਦਾ ਕਿਤੇ ਗਿਆ? ਇਹ ਹੈ ਈਮਾਨ ਦੀ ਲੋੜ। ਅੱਜ ਸਾਡਾ ਸੀਨਾ ਫਖਰ ਨਾ ਤਣੇ ਹੈ, ਮੇਰੇ ਛੇਵੇਂ ਮਾਮ ਫਰਮਾਇਆ ਜਦਨ ਤੇਰੇ ਉੱਤੇ ਮਿੱਟੀ ਪਾ ਜਾ ਜਦਨ ਤੇਰੇ ਉੱਤੇ ਮਿੱਟੀ ਪੈ ਜਾਏ ਤੇਰੀ ਕਬਰ ਬੰਦ ਹੋ ਜਾਏ ਤੇਰੇ ਕੋਲ ਦੋ ਫਰਿਸ਼ਤੇ ਆਉਣਦੇ ਇਹ ਤਲਕੀਨ ਨਾ ਪੜਦੇ? ਇਹ ਛੇਵੇਂ ਮਾਮ ਦਾ ਹੁਕਮ ਹੈ, ਇਹ ਪੁੱਤਰ ਰਸੂਲ ਦਾ ਫਰਮਾਨ ਹੈ। ਫਰਮਾਇਆ ਇਸਮਾ ਇਫਾ ਸੁਣ, ਮਲਕ ਵਾਲ ਨੇ ਸ਼ੁਰੂ ਚ ਮੁਹਰਮ ਪੜੇ ਨੇ ਇਬਤਦਾਈ ਜ਼ਾਕਰੀ ਚ 75 ਤੋਂ 80 ਤੱਕ। ਉੱਥੇ ਸ਼ਰੀਫ ਠੇਕੇਦਾਰ ਕੌਮ ਦਾ ਮਿਸਤਰੀ ਤਰਖਾਣ ਅਸੀਂ ਆ ਤੁਸੀਂ ਤਰਖਾਣ ਮਿਸਤਰੀਆਂ ਉਹ ਨਾ ਉਹਨੇ ਕਿਸੇ ਬੰਦੇ ਆਖਿਆ ਯਾਰ ਦੀ ਮਦਦ ਤੇ ਹੁਣ ਗੁੱਸਾ ਲੱਗ ਗਿਆ ਮੈਂ ਕੋਲ ਬੈਠਾ। ਮੈਂ ਕਿਹਾ ਕੀ ਹੋਇਆ ਠੇਕੇਦਾਰ ਜੀ? ਉਹ ਠੇਕੇ ਛੇਕੇ ਲੈਂਦਾ ਠੇਕੇਦਾਰ ਹੀ ਖਵਾਉਂਦਾ ਠੇਕੇਦਾਰ ਸਾਹਿਬ ਕੀ ਹੋਇਆ? ਉਸ ਆਖਿਆ ਜੀ ਇਹ ਕਮਲੀ ਦੁਨੀਆ ਹੈ 1400 ਸਾਲ ਹੋ ਗਏ ਨੇ ਅਲੀ ਮਿੱਟੀ ਜੇ ਉਹ ਨਜ਼ਫ ਵਿੱਚ ਤੇ ਸੁਣਦਾ ਮਹੀਨਾ ਕੁ ਲੱਗਾ ਤੇ ਉੱਥੇ ਫੌਤਗੀ ਹੋ ਗਈ ਤੇ ਮੈਂ ਵੀ ਗਿਆ ਉਸ ਜਨਾਜ਼ੇ ਚ ਤਲਕ ਆਈ। ਉਹ ਸ਼ਰੀਫ ਠੇਕੇਦਾਰ ਮੌਲਵੀ ਪਿਆ ਆਖੇ ਮੌਲਵੀ ਜੀ ਆਓ ਤਲਕੀਨ ਪੜੋ। ਮੈਂ ਆਖਿਆ ਮੌਲਵੀ ਜੀ ਨਾ ਪੜਿਆ। ਉਸ ਆਖਿਆ ਬਾਬਾ ਜੀ ਤਲਕੀਨ ਪੜ੍ਹੀ ਨਹੀਂ ਹੈ ਨਾ ਹੁਕਮ ਹੈ। ਮੈਂ ਕਿਹਾ ਕਿਸ ਗੱਲ ਦਾ ਹੁਕਮ? ਜੇ ਵਕਤ ਜ਼ਾਇਆ ਕਰਨਾ ਲੱਗਾ ਆਖੇ ਨਹੀਂ ਜੀ ਇਮਾਮ ਦਾ ਹੁਕਮ ਹੈ, ਰਸੂਲ ਦਾ ਹੁਕਮ ਹੈ, ਅੱਲਾਹ ਦਾ ਹੁਕਮ ਹੈ। ਮੈਂ ਕਿਹਾ ਕੀ ਹੁਕਮ ਹੈ? ਅੱਗੇ ਉਹਨੂੰ ਸੁਣਾਓ। ਮੈਂ ਕਿਹਾ ਕਬਰ ਬਣ ਗਈ ਉੱਤੇ ਮਿੱਟੀ ਪੈ ਗਈ ਅਖਨੇ ਜੀ ਹੁਕਮ ਹੈ। ਮੈਂ ਕਿਹਾ ਕੁਝ ਅਕਲ ਤੋਂ ਕੰਮ ਲੈ, ਗੁਨਾਹਗਾਰ ਬੰਦਾ ਮਰ ਕੇ ਮਰਨ ਦੇ ਬਾਅਦ ਇਸਮਾ ਇਫਾ ਸੁਣ ਤੇ ਸਮਨ। ਮੈਂ ਕਿਹਾ ਮਿਸਤਰੀਆਂ ਦਾ ਬੰਦਾ ਮਰ ਜਾਏ ਤੇ
ਮਰਨ ਦੇ ਬਾਅਦ ਸੁਣਦਾ ਵੀ ਹੈ ਤੇ ਸਮਝਦਾ ਵੀ ਹੈ ਤੇ ਜਿਹਦੇ ਸਦਕੇ ਕਾਇਨਾਤ ਬਣੀ ਹੈ ਨਾ ਸੁਣਦਾ ਹੈ ਨਾ ਸਮਝਦਾ ਹੈ ਕਸਮ ਕੁਰਾਨ ਦੀ ਮੋਮਨ ਸੁਣਦਾ ਵੀ ਹੈ ਵਰਨਾ ਇਮਾਮ ਕਦੀ ਵੀ ਇਸਦਾ ਹੁਕਮ ਨਾ ਕਿ ਤੇਰੇ ਕੋਲ ਦੋ ਫਰਿਸ਼ਤੇ ਹੋਣਗੇ ਲਾ ਤਖਫ ਵਲਾ ਤਾਹਨ ਇਮਾਮ ਹੁਕਮ ਦੇ ਰਿਹਾ ਇਮਾਮ ਕਿ ਡਰਨਾ ਵੀ ਨਹੀਂ ਘਬਰਾਉਣਾ ਵੀ ਇਮਾਮ ਆਖ ਰਿਹਾ ਹੁਣ ਜਿਹੜਾ ਸ਼ੱਕ ਕਰੇ ਬੇਦੀਨ ਹੈ ਡਰਨਾ ਵੀ ਨਹੀਂ ਘਬਰਾਉਣਾ ਵੀ ਉਹ ਤੇਰੇ ਨਾਲ ਸਖਤੀ ਨਹੀਂ ਕਰਨਗੇ ਸਿਰਫ ਚੰਦ ਸਵਾਲ ਪੁੱਛਾਂਗੇ ਕਿ ਤੇਰਾ ਰੱਬ ਕੌਣ ਤੇਰਾ ਨਬੀ ਕੌਣ ਹਿੰਮਤ ਨਾਲ ਜਵਾਬ ਨਹੀਂ ਇਮਾਮ ਹੁਕਮ ਦੇ ਡਰ ਕੇ ਨਾ ਘਬਰਾ ਕੇ ਨਾ ਅਫਹਿੰਤਾ ਹਿੰਮਤ ਨਾਲ ਤਾਕਤ ਨਾਲ ਆਖੀ ਅੱਲਾ ਮੇਰਾ ਰੱਬ ਹੈ ਮੁਹੰਮਦ ਮੇਰਾ ਨਬੀ ਹੈ ਕਿਬਲਾ ਮੇਰਾ ਕਾਬ ਹੈ ਕੁਰਾਨ ਮੇਰੀ ਕਿਤਾਬ ਹੈ ਇਸਲਾਮ ਮੇਰਾ ਦੀਨ ਹੈ ਆਖਰੀ ਸਵਾਲ ਤੇਰੇ ਤੇ ਕਰੇਗਾ ਕਿ ਤੇਰਾ ਇਮਾਮ ਕੌਣ ਹੈ ਕੱਲ ਇਸ ਵਕਤ ਤੱਕ ਬਹਿ ਕੇ ਦਾਤ ਦਿਓ ਤੇ ਸਤਰ ਦੀ ਕੀਮਤ ਨਹੀਂ ਜੋ ਦਿਓਗੇ ਉਹ ਤੁਹਾਡੀ ਮੁਹੱਬਤ ਹੋਏਗੀ ਮੈਂ ਕਬੂਲ ਕਰਾਂਗਾ ਛੇਵਾਂ ਇਮਾਮ ਫਰਮਾਂਦਾ ਜਦੋਂ ਤੇਰੇ ਤੋਂ ਪੁੱਛਿਆ ਜਾਏ ਤੇਰਾ ਇਮਾਮ ਕੌਣ ਹੈ ਅਲੀ ਤੋਂ ਲੈ ਕੇ ਮਾਧੀ ਤੱਕ ਬਾਰਾਂ ਦੇ ਨਾ ਲੈਣਾ ਤੇਰਾ ਕੰਮ ਹੈ ਜੇ ਇੱਕ ਇੱਕ ਕਬਰੇ ਚ ਆ ਕੇ ਜ਼ਿਆਰਤ ਨਾ ਕਰਾਈਏ ਤੇ ਹੁਣ ਆਲੇ ਮੁਹੰਮਦ ਨੂੰ ਇਮਾਮ ਛੱਡ ਦਿਓ ਕੌਣ ਮੈਂ ਕਹਿ ਉਹ ਜਿਹੜਾ
پرسوں اس جرم میں جا پایا سے بابے حسن نہ سرا چڑھایا بھول گئی پرسوں کی جی گل ہے بابے حسن سر نہ آئے انہیں کہ چڑھ دو ایس ایچ او صاحب نے آخیا کانسٹیبل نو میں کہ جی ادھر تو چڑھ دیتا ہے انہیں آخیا تین نہ ہی چڑیا تین نہ ہی چڑیا وہ حسن ناصر دا منہ آئی سید آئی علاقے دا سردار آئی دا کردار اچھا ہے وہ دی وجہ تو تین چڑیا تیری کن ضرورت پی ہے مجرم ہو کے تے مجرم دی سفارش کرن لگ پے ہیں قسم قرآن دی ساڈی آ مجبوری ہے جہی اتنے بھی شرک کفر تے نفاق دا داغ ہے نا اسا اپنا امام نہیں منیا کیوں متے اللہ آکھے او مجرم ہو کے تے مجرم دی سفارش پہ کرنا ہے اسا دامن ہی انہاں دا نپیا ہے جنہاں دے دامن تے نہ شرک دا داغ ہے نہ کفر دا داغ ہے سرکار کی وسیعت آئی میرا پتر تھی میرے دفن نہیں کرو
ਇੱਥੇ ਆਦਮ ਦੀ ਕਬਰ ਹੈ ਤੇ ਇੱਥੇ ਨੂਹ ਦੀ ਕਬਰ ਹੈ, ਉਹਦੇ ਵਿੱਚ ਜੇ ਇੱਕ ਕਬਰ ਬਣੀ ਹੈ, ਤੁਹਾਡੇ ਜਾਣ ਤੋਂ ਪਹਿਲੇ ਕਬਰ ਤਿਆਰ ਹੋਏਗੀ, ਉੱਥੇ ਇੱਕ ਸ਼ਖਸ ਖੜਾ ਹੋਏਗਾ, ਮੇਰਾ ਮਈਆ ਤੁਸੀਂ ਦੇ ਦੇ ਕਿਤਾਬਾਂ ਭਰੇ। ਸਰਕਾਰੀ ਅਸਲ ਮੈਂ ਅੰਦਾਜ਼ੀ ਤੇ ਰੱਖਿਆ ਤਾਬੂਤ ਸਰਕਾਰ ਦਾ, ਉੱਥੇ ਲੈ ਗਿਆ, ਲਾਇਆ, ਅੱਗੇ ਇੱਕ ਸ਼ਖਸ ਖੜਾ ਆਇਆ ਨਕਾਬਪੋਸ਼, ਫਰਮਾਇਆ ਵੀ ਸਾਡੇ ਬਾਬੇ ਦਾ ਹੁਕਮ ਹੈ, ਅਸੀਂ ਦਫ਼ਨ ਨਹੀਂ ਕਰਨਾ, ਇਹ ਐ ਲੈ, ਤੂੰ ਇਤਨੀ ਮਿਹਰਬਾਨੀ ਕਰਕੇ ਦੱਸ ਤੂੰ ਕੌਣ ਹੈ ਜੇ ਸਾਡਾ ਬਾਬਾ ਇਤਨਾ ਪਿਆਰ ਕਰਦਾ ਹੈ ਕਿ ਇਤਨਾ ਆਗਿਆ ਹੈ, ਤੇ ਉਸੇ ਸਰਕਾਰ ਆਪਣੇ ਚਿਹਰੇ ਤੋਂ ਨਕਾਬ ਚਾਇਆ। ਕਸਮ ਕੁਰਾਨ ਦੀ, ਮਈਅਤ ਵੀ ਅਲੀ ਦਾ ਆਈ ਤੇ ਲੈਣ ਵਾਲਾ ਵੀ ਅਲੀ ਆਈ। ਜਿਸ ਕੌਮ ਨੂੰ ਅੱਜ ਤਾਈਂ ਵਲੀ ਦੇ ਮਿਹਨਤ ਦਾ ਨਹੀਂ ਪਤਾ ਲੱਗਾ, ਉਹ ਅਲੀ ਦੀ ਸਮਝ ਕੀ ਹੈ। ਉਹ ਜਿਸੇ ਮੱਕਾ ਫਤਿਹ ਹੋ ਗਿਆ, ਲੋਕ ਇਕੱਠੇ ਹੋਏ ਜਿਹੜੇ ਨਾਲ ਆਉਣਾ ਦੂਰ ਦੇ, ਕੋਈ ਅੱਜ ਇਹ ਕੋਈ ਮੱਕਾ ਫਤਿਹ ਹੈ, ਇਹ ਸਮਝ ਲਓ ਨਾ, ਉਸੇ ਸਾਲ ਹੀ ਅੱਜ ਕੀਤਾ ਨੇ ਤੇ ਉਸੇ ਸਾਲ ਹੀ ਮੱਕਾ ਫਤਿਹ ਹੋਇਆ, ਉਸੇ ਸਾਲ ਹੀ ਗਦੀਰ ਦਾ ਵਾਕਿਆ ਹੋਇਆ ਤੇ 2 ਮਹੀਨੇ ਅਗਲੇ ਸਾਲ ਦੇ ਹਜ਼ੂਰ ਵਫਾ। ਜਿਸੇ ਇਕੱਠੇ ਹੋਏ ਤੂੰ ਨਾ ਕਿਹਾ ਜੀ ਯਾਰ ਹੀ ਆਜ਼ਾਦ ਨਹੀਂ ਕਰ ਛੇ, ਯਾ ਰਸੂਲ ਅੱਲਾ ਅਲੀ ਹੱਦ ਕਰ ਦਿੱਤੀ। ਆਖੇ ਅੱਛਾ ਜੀ ਠੀਕ ਹੈ ਮਿਹਰਬਾਨੀ। ਆਖੇ ਹੁਣ ਅਲੀ ਨੂੰ ਸਾਈ ਕੱਢਣ ਦੇ ਹੋ ਤੇ ਆ ਬੁੱਤ ਅਸੀਂ ਜਾ ਕੇ ਬਾਹਰ ਸੱਟਣੇ ਆ, ਉਹ ਮੇਰੀ ਪਿਛਲੀ ਤਕਰੀਰ ਕਤਲ ਨਾ ਹੋ ਜਾਏ, ਉਹਦੀ ਮੈਂ ਦਲੀਲ ਪਿਆ ਦੇਣਾ। ਬੁੱਤ ਜਾ ਕੇ ਅਸੀਂ ਸੱਟਣੇ ਆ, ਅਲੀ ਸਹੀ ਕਰ ਲਓ। ਫਿਰ ਮੈਂ ਠਹਿਰ ਜਾਓ, ਮੈਂ ਅੱਲਾਹ ਦੀ ਵਹੀ ਤੋਂ ਬਗੈਰ ਆਰਡਰ ਨਹੀਂ, ਮੇਰਾ ਅੱਲਾਹ ਇਹ ਲੋਕ ਆਏ ਨੇ ਕਿ ਬੁੱਤ ਚਾਹ ਕੇ ਅਸੀਂ ਬਾਤ ਸੱਟਣੇ, ਲੜੇ ਇਸ ਵਾਸਤੇ ਨਹੀਂ, ਉਹਦੇ ਰਿਸ਼ਤੇਦਾਰ ਆਉਂਦੇ ਹੁਣ ਆਉਂਦੇ ਨੇ, ਬੁੱਤਾਂ ਨਾਲ ਤੇ ਕੋਈ ਨਹੀਂ। ਸਰਕਾਰ ਫਰਮਾਇਆ ਆਵਾਜ਼ ਕੁਦਰਤ ਆਈ, ਐ ਮੇਰਾ ਰਸੂਲ ਮੈਂ ਹੁਕਮ ਦੇ ਰਿਹਾ ਅੱਲਾਹ। ਇੱਕ ਵਾਰੀ ਮੈਂ ਸਾਰਾ ਮਾਹੌਲ ਵੇਖ ਲਵਾਂ, ਕੋਈ ਬੰਦਾ ਗਾਫਲ ਨਹੀਂ। ਮੈਂ ਰਸੂਲ ਨੂੰ ਅੱਲਾ ਹੁਕਮ ਦਿੱਤਾ ਹੈ, ਇਹ ਹੁਣੇ ਹੁਣੇ ਜਬਰੀਲ ਆਇਆ, ਉਸ ਆਖਿਆ ਉਹ ਜਾ ਕੇ ਸੱਟੇ ਜਿਹੜਾ ਸਾਰੀ ਜ਼ਿੰਦਗੀ ਇਹਨਾਂ ਦੇ ਸਾਹਮਣੇ ਝੁਕਿਆ ਨਾ ਹੋਵੇ। ਮੈਨ ਹਜ਼ਰਤ ਤੇ ਅੱਬਾਸ ਦੀ ਕਸਮ ਹੈ, ਸਾਰੇ ਬੈਠੇ ਰਹੇ ਤੇ ਅਲੀ ਜਾ ਕੇ ਸੱਟਦਾ ਰਿਹਾ, ਉਹ ਵੀ ਸਿਰਫ ਅਲੀ ਆਈ ਜਿਹੜਾ ਬੁੱਤਰ ਨਹੀਂ ਝੁਕੇ ਆ, ਬਾਕੀ ਸਾਰੇ ਝੁਕੇ ਆ। ਤੇ ਇਹਨੇ ਇਮਾਮ ਨਾ ਬਣੀ ਹੈ ਜਿਹਦੀ ਪੇਸ਼ਾਨੀ ਤੇ ਦਾਲੀ ਤੇ, ਜਿਹਦੇ ਦਾਮਨ ਤੇ ਦਾਲੀ। ਮੇਰੇ ਮਾਲਾ ਜੀ ਨੇ ਪੁੱਛਿਆ ਯਾਰ ਅਲੀ ਜ਼ਿੰਦਗੀ ਕਿਵੇਂ ਗੁਜ਼ਾਰੀ, ਚੋਖੀ ਤਵੱਜੋ ਕਰਿਆ, ਚੋਖੀ ਤਵੱਜੋ ਕਰਿਆ, ਯਾਰ ਅਲੀ ਜ਼ਿੰਦਗੀ ਕਿਵੇਂ ਗੁਜ਼ਾਰੀ। ਫਰਮਾਇਆ ਹਰ ਸਵਾਲ ਦਾ ਜਵਾਬ ਮੈਥੋਂ ਲੈ, ਇਹਦਾ ਮੈਥੋਂ ਨਾਮ ਲੈ। ਕਿਉਂ? ਫਰਮਾਇਆ ਆਪਣੀ ਮਰਜ਼ੀ ਦੀ ਗੁਜ਼ਾਰੀ ਹੋਵੇ ਤੇ ਦੱਸਾਂ, ਜਾਂ ਖੁਦਾ ਦੀ ਮਰਜ਼ੀ ਦੀ ਗੁਜ਼ਾਰੀ ਹੈ, ਜਾਂ ਮੁਸਤਫਾ ਦੀ ਮਰਜ਼ੀ ਦੀ ਗੁਜ਼ਾਰੀ। ਔਰ ਅਗਰ ਕੋਈ ਫਿਰ ਵੀ ਜ਼ਿੱਦ ਕਰੇ ਤੇ ਮੈਂ ਹੁਣ ਮਸਜਿਦ ਚ ਰਹਿਣਾ। ਜਿਤਨੇ ਬਜ਼ੁਰਗਾਂ ਦੇ ਨਾਂ ਲਿਖੇ ਨੇ ਰਜ਼ੀਉੱਲਾ ਤਾਲਾ ਅਨਹੋ, ਜਿੱਥੇ ਅਲੀ ਦਾ ਨਾਂ ਹੈ ਕਰਮ ਅੱਲਾ, ਤੇ ਜੇ ਇੱਥੇ ਕੋਈ ਨਾ ਮੰਨੇਗਾ ਤੇ ਫਿਰ ਮੈਂ ਕਾਬੇ ਲੈ ਜਾਵਾਂਗਾ, ਮੈਂ ਕਾਬੇ ਦੀ ਦੀਵਾਰ ਦੇ ਅੰਦਰ ਵਿਖਾਵਾਂਗਾ ਬਾਕੀਆਂ ਦੇ ਨਾਂ। ਬੋਲੋ ਰਜ਼ੀਉੱਲਾ ਤੇ ਅਲੀ ਦੇ ਨਾਂ। ਸੁੰਨੀ ਸ਼ੀਆ ਦਿਓਬੰਦੀ ਅਹਿਲੇ ਹਦੀਸ ਉਲਮਾ ਨੇ ਇਹਦੀ ਵਜ੍ਹਾ ਕੀ ਲਿਖੀ ਕਿ ਬਾਕੀ ਸਾਰੀ ਦੁਨੀਆ ਰਜ਼ੀਉੱਲਾ ਤੇ ਅਲੀ, ਇਹਦੀ ਵਜ੍ਹਾ ਕੀ ਹੈ? 73 ਫਿਰਕੇ ਦੇ ਉਲਮਾ ਨੇ ਇੱਕੋ ਹੀ ਜਵਾਬ ਦਿੱਤਾ ਹੈ ਕਿ ਬਾਕੀ ਸਾਰੇ ਚਿਹਰੇ ਕਿਸੇ ਨਾ ਕਿਸੇ ਵਕਤ ਬੁੱਤਾਂ ਝੁਕਦੇ ਰਹੇ ਨੇ, ਅਲੀ ਦਾ ਉਹ ਚਿਹਰਾ ਹੈ ਜਿਹੜਾ ਜਦਣ ਵੀ ਝੁਕਿਆ ਹੈ ਜ਼ਾਤੇ ਦੁਲ ਜਲਾਲ ਰਹੇ ਨੇ। ਦਾਮਨ ਤੇ ਕੋਈ ਦਾਗ ਨਾ ਹੋਵੇ,
اور انہاں نوں اللہ بنایا ہے. علی آپ امام نہیں بنیا, علی ووٹا نال امام, علی کسی حاکم وقت امام, علی امام بنایا ہے اللہ, اعلان رسول کیتا ہے. کیوں بنایا امام اس ویڑے اس واسطے ساری دنیا کسی حاکم دے خوف تو ڈر جائے, ایک گھر سے ایسا ہوگی جڑا آواز حق بلند کرے. اور کربلا کی ہوا ہے, ایک پاس 9 لاکھ, ایک پاس 72. رکھو گا سر تے قرآن, حبیب ابن مظاہر تو لے کے علی اصغر تک کوئی موت تو ڈرے؟ میرا ایک ذاکری دنیا ہی بڑا تاریخی جملہ ہے, ایسے جملے نصیبی کا تم لے لیں کہ آدم تو لے کے آج تک, ایک بار تسی بولو, آدم تو لے کے آج تک موت ہسی آئی, دنیا روندی گئی. ایک واحد میدان کربلا ہے جتھے اصغر ہسدا گیا ہے, موت روندی گئی. کہ 9 لاکھ دے کولو 6 مہینے دا بچہ ہر نہ سکیا. کی منگیا آئی علی اصغر؟ سوال بولو, پانی منگنا جرم ہے؟ پانی منگنا گناہ ہے؟ سرکار دے محل چ ہوندے نے سارے بادشاہ دے محل چ بیٹھے ہیں. قرآن دی میں کمرے داخل بعد سے پہلے ہونا, بعد سے ہونا, ایک سیکنڈ دے بعد نوکر پانی لے کے آ رہے ہونا. میں حالانکہ سردی ہے پیوے نہ پیوے, نبی دی شریعت دا حکم ہے کھانا پوچھو پانی نہیں پوچھنا, پانی مہمان دے کے رکھ دیو پیوے نہ پیوے. اصغر کھانا نہ ہی منگیا, منگیا پانی. کوئی مدد کیتا کرو سیدہ, میرا بھی دل ہے, کوئی تھوڑی جی مدد میری بھی کیتا کرو, کوئی تھوڑی جی لفظ آخیا کرو. منگیا پانی ملیا. انگریز لکھتا ہے اگر امام حسین علی اصغر نو نہ پکڑ دے تو تیر دی رفتار اتنی زیادہ آئی کہ علی اصغر دی لاش کربلا چو لبڑی. وڈیا لڑتے ہیں بچوں, چھویں امام نے کسی پوچھا مولا دم یار دن دا دادا حسین کس شہید دی لاش تے زیادہ اوکھا ہوا؟ اوکھا زیادہ میٹھا, تکلیف زیادہ. چھویں امام دے منہ چ نکلیا علی اصغر. اچھا مولا وہ تو سارے تو چھوٹے ہیں. فرمایا جتنا چھوٹا ہی نا میرے دادے نے اتنا روایا. اگر مولا ذرا سمجھا دیو. چھویں امام فرمایا میں سمجھا دینا, سوائے عام تے محمد دے ہر شہید آخری صاحب میرے دادے دی کھلی جی ہے. اور اتھے گی روح سوائے آن تے محمد. کیونکہ شریعت دا حکم ہے جہاں مرن والے کول ہوئے وہ منہ چ پانی پر لو. تھی بھی سن مثلا میری روح بھی نکلتی ہے تھی کول بیٹھے تے واجب ہے میرے منہ تھوڑا تھوڑا پانی پانا. ہوں بھی کوئی آسام
ਹਾਦਸਾ ਹੋ ਜਾਇਆ ਤੇ ਪਰ ਉਹ ਕਿਹੜੀ ਸ਼ਾਇ ਮੰਗੀ ਦੀ ਹੈ? ਪਾਣੀ ਲਿਆਓ ਪਾਣੀ ਲਿਆਓ, ਬੰਦਾ ਐਕਸੀਡੈਂਟ ਹੋ ਗਿਆ, ਪਾਣੀ ਲਿਆਓ ਪਾਣੀ। ਇਹ ਸ਼ਰੀਅਤ ਕਿਉਂਕਿ ਛੇਵੇਂ ਮਾਂ ਫਰਮਾਉਂਦੇ ਮੇਰੇ ਦਾਦੇ ਕੋਲ ਪਾਣੀ ਕੋਈ ਨਹੀਂ, ਜਿਸ ਸ਼ਹੀਦ ਦੀ ਰੂਹ ਨਿਕਲਦੀ ਆਈ ਉਸ ਮੇਰੇ ਦਾਦਾ ਮੂੰਹ ਫੇਰ ਲਈ। ਬੜਾ ਸਮਝਿਓ, ਬੜੀ ਰੂਹਾਨੀਅਤ ਹੀ ਬੜੀ ਆਈ, ਬੜੀ ਕਬੂਲੀਅਤ ਦਾ ਮਾਹੌਲ। ਕੋਈ ਮਜਲਿਸ ਖਾਲੀ ਨਹੀਂ ਗਈ, ਕੋਈ ਮਜਲਿਸ ਗਿਰੀ ਹੈ ਤੂੰ ਕਰ ਨਹੀਂ ਗਈ। ਇਹ ਖਲੂਸ ਹੁੰਦਾ ਹੈ ਸਭ ਦਾ, ਮੌਲਾ ਸਭ ਦਾ ਕਬੂਲ ਕਰ। ਪਰ ਮੇਰਾ ਦਾਦਾ ਮੂੰਹ ਫੇਰ ਲੈਂਦਾ ਹੈ ਤਾਂ ਕਿ ਮੈਂ ਸ਼ਹੀਦ ਦੀ ਰੂਹ ਨਿਕਲਦੀ ਨਾ ਵੇਖਾਂ, ਔਰ ਮੇਰੇ ਤੇ ਹੁਕਮ ਵੀ ਸਾਕਤ ਹੋ ਜਾਏ, ਕਿਉਂਕਿ ਪਾਣੀ ਨੂੰ ਬਿਲਕੁਲ ਛੇਵਾਂ ਮਾਂ ਫਰਮਾਉਂਦੇ ਨੇ ਹਰ ਸ਼ਹੀਦ ਦੀ ਵਾਰੀ ਮੇਰਾ ਦਾਦਾ ਮੂੰਹ ਫੇਰਦਾ ਰਿਹਾ। ਤੇ ਜਦੋਂ ਰਬਾਬ ਦੇ ਪੁੱਤਰ ਦੀ ਵਾਰੀ ਆਈ ਤੀਰ ਕਰ ਧਿਆਨ ਪਏ ਅਜੇ ਥੋੜੀ ਜਿਹੀ ਤੀਰ ਦੀ ਚੁੰਝ ਰਾਂਦੀ ਆਈ ਕਿ ਅਸਕਰ ਮੌਤ ਦੀ ਹਿਚਕੀ ਲਈ ਹੈ। ਮੇਰਾ ਦਾਦਾ ਮੂੰਹ ਫੇਰਨ ਲੱਗਾ ਕਿ ਮੈਂ ਪੁੱਤਰ ਦੀ ਤਸਵੀਰੋਂ ਨਿਕਲਦੀ ਨਾ ਬੈਠਾ, ਮੈਂ ਪੁੱਤਰ ਦੀ ਤਸਵੀਰੋਂ ਨਿਕਲਦੀ ਨਾ ਬੈਠਾ। ਛੇਵਾਂ ਮਾਂ ਫਰਮਾਂਦਾ ਹੈ ਜੀ ਮੇਰੇ ਦਾਦੇ ਮੂੰਹ ਨਹੀਂ ਫੇਰਿਆ, ਇਰਾਦਾ ਕੀਤਾ ਜੋ ਅਸਕਰ ਦੋਵੇਂ ਹੱਥ ਪਿਓ ਦੀ ਦਾੜੀ ਤੇ ਰੱਖ ਆਉਂਦਾ, ਬਾਬਾ ਮੂੰਹ ਬਾਅਦ ਫੇਰੀ ਮੇਰਾ ਆਖਰੀ ਸਲਾਮ। Oh!
ਕੁੜੀ ਖਾ ਗਈ, ਰਬਾਬ ਤਰੇ ਖਾ ਗਈ, ਰਬਾਬ ਇਕੱਤਰ ਦੀ ਮੌਤ ਖਾ ਗਈ। ਰਬਾਬ ਤੁਸੀਂ ਸਾਰਾ ਦਿਨ ਖੈਮੇ ਚ ਰਹੀਆਂ ਹੋ, ਮੈਂ ਸੋਹ ਤੇ ਡੁੱਲਦਾ ਰਿਹਾ। ਰਬਾਬ ਜਦੋਂ ਮੈਂ ਲਾਸ਼ ਚਾਹ ਕੇ ਵਲਦਾ ਕਰ ਬਲਾ ਚੋ ਬੰਦਾ ਕੋਈ ਨੀ ਜਿਸ ਮੈਨੂੰ ਨਾ ਮਾਰਿਆ ਹੋ, ਮੇਰਾ ਜਿਸਮ ਤੋਂ ਇਤਨੇ ਜ਼ਖਮ ਨੇ। ਰਬਾਬ ਮੈਂ ਥੋੜੀ ਜਿਹੀ ਮਦਦ ਇੱਥੋਂ ਮੰਗਣੀ, ਅੱਧ ਤੇਰਾ ਹੈ ਅੱਧ ਮੇਰਾ, ਤੂੰ ਮਾਂ ਏ ਮੈਂ ਪਿਓ, ਤੂੰ ਪੁੱਤਰ ਦਾ ਜਨਾਜ਼ਾ ਚਾਹ ਮੈਂ ਅਸਗਰ ਦੀ ਕਬਰ ਬਣਾ ਲਵਾਂ, ਜੇ ਇਹ ਬਹੁ ਛੋਟਾ ਹੈ ਮੇਰਾ ਦਿਲ ਇਹਨ ਮੈਂ ਗੋੜਿਆਂ ਦੀਆਂ ਸੁਮਾਂ ਗਰੀਬ ਹੋ ਗਿਆ ਹੈ, ਮਾਵਾਂ ਤੋਂ ਪੁੱਤਰਾਂ ਦੀਆਂ ਕਬਰਾਂ ਬਣਵਾਇਆ। ਬਿਸਮਿਲ੍ਲਾ ਤੂੰ ਪੁੱਤਰ ਜਾ ਮੈਂ ਕਬਰ ਬਣਾਇਆ। ਇੱਕ ਵਾਰੀ ਜਿੱਥੇ ਜਿੱਥੇ ਕੋਈ ਬੈਠਾ, ਜਿੱਥੇ ਜਿੱਥੇ ਕੋਈ ਬੈਠਾ ਇੱਕ ਵਾਰੀ ਮੇਰੇ ਲੋ ਵੇਖੇਗਾ, ਇੱਕ ਮਿੰਟ ਵੇਖੋਗੇ ਬਾਅਦ ਚ ਫਿਰ ਵੀ ਸ਼ੱਕ ਨਾ ਵੇਖੇ। ਦਸਤੂਰੇ ਜ਼ਮਾਨਾ ਫਿਤਰਤ ਕਾਇਦਾ ਏ ਕੁੜੀਆ, ਜਦਨ ਵੀ ਕੋਈ ਛੋਟਾ ਬੱਚਾ ਘੰਟਾ ਦੋ ਮਾਂ ਤੋਂ ਦੂਰ ਰਹੇ, ਇੱਕ ਵਾਰੀ ਮਾਂ ਬੱਚੇ ਨੇ ਇੰਝ ਆਲੀ, ਮੈਨ ਕਸਮ ਏ ਹਜ਼ਰਤ ਅੱਬਾਸ, ਮਾਂ ਇੰਝ ਚਾਹਿਆ ਹੈ ਗਰਦਨ ਇੱਥੇ ਆ ਪਈ। ਫਰਮਾਇਆ
ਇਜਾਜ਼ਤ ਦੇ ਮੈਂ ਪੁੱਤਰ ਦੀ ਕਬਰ ਬਣਾ ਲਗਾ ਜਾ ਮੈਨੂੰ ਕੋਈ ਇਤਰਾਜ਼ ਜਿਨ੍ਹਾਂ ਦੀ ਹੁਣ ਤਾਈ ਹੰਜ ਨਹੀਂ ਆਈ ਤੇ ਹੰਜ ਕਰਿਆ ਜਬਰੀਲ ਅੱਬਾਸ ਦੀ ਸ਼ਕਲ ਬਣਾ ਹੁਸੈਨ ਦੇ ਹੱਥ ਯਾਤਰਾ ਕਹਿੰਦਾ ਪਿੱਛੇ ਕੰਮ ਕੀਤਾ ਆਪਣੇ ਸਾਨੂੰ ਅਸਰ ਮਿਲਾ